नवंबर 1984 उस वेले दी प्रधानमंत्री इंदिरा गांधी दे कतल तो बाद दिल्ली अते देश दे होरना हिस्सियां च घट गिणती सिखां खिलाफ वड्डी पद्धर ते हिंसा भड़क उठी सी। इस दे बाद केंद्र सरकार अते कांग्रेस खिलाफ कौमांतरी पद्धर ते मनुखी अधिकारां दीआं मुद्दई अते सिख जथेबंदियां ने आवाज उठाई, जिस दे फलस्वरूप सिखां खिलाफ होई हिंसा दी जांच पड़ताल दा काम शुरू होया। एक तो बाद एक कई जांच कमेटियां बिठाईआं गईआं जिन्होंने अपनी रिपोर्टां च सिखां दे होए जानी अते माली नुकसान दे वेरव्यां नाल अणपछाते दोषियों खिलाफ मामले दर्ज करन दीआं सिफारशां कीतीआं, जिथे हजारां सिख बच्चे जवान अते बुजुर्ग इस अगजनी ते हिंसा दा शिकार होए, उथे रांची दे मशहूर उद्योगपति सरदार गुरमीत सिंह रटौल भी फिरकाप्रस्ती दी अग तो नहीं बच सके। अमृतसर जिले दे इतिहासिक पिंड रटौल दे जम्मे पले सरदार गुरमीत सिंह फगवाड़ा पॉलीटेक्निक तो इंजीनियरिंग दी पढ़ाई करके रांची गए सन ते रांची दी उद्योगिक दुनिया च उन्हां ने मेहनत अते लगन नाल काम करके अपने आप नूं खड़ा कीता अते ओह रांची दा एक अटुट हिस्सा बन गए। गुरमीत सिंह रटौल रांची विखे अपने जीवन दीआं बुलंदियां वल वध रहे सन जदों पूरे देश च फैली फिरकू हनेरी ने उन्हां नूं अपनी लपेट च लै लिया अते उन्हां दीआं अखां सामने उन्हां दी दुनिया तबाह हो गई। कर्फ्यू लगा शाम नूं 4 बजे, दिने मेरे घर ते पथराव पथरू करदे रहे लेकिन किसी की हिम्मत नहीं पई गांव आउण दी। फिर जिहड़े ओह कांग्रेस दे लीडर सी इह पुलिस नूं नाल लेके यूनिफॉर्मड पुलिस नूं नाल लेके ते इह मेरे घर ते हमला कीता। 3 या 4 बजे तो कर्फ्यू लगा ते 6 बजे इन्हां ने मेरे गेट गूट तोड़ने शुरू कर दिते। जे वो मैं 3 वार उथों अगों कृपान लेके इन्हां नूं भजाया ते जदों मैं तीसरी वार गया सड़क तक अपने ड्राइविंग चो कढ़िया इन्हां नूं बाहर ते मैं अगे वेख्या ओह पुलिस वाले ने बंदूक चुकी ते इदां मेरे ते निशाना लाया ते मैं सिर्फ इदां सामने खलोता सी ते मैं जां ते मैं मेरा मुंह पछां में आउण लगा समहाओ मैं इदां टर्न कीता ते ओह गोली जिहड़ी जाके कंध च वजी। फिर मेरे गुआंढी सी उहनां कहा कि गुरमीत सिंह तेरा हुण ठीक नहीं दा रहना इत्थे। फिर मैं ओह गुआंढी दे घर चला गया ते उत्थों फिर मैं अपना घर सड़दा वेख्या। उन्हें मेरी कार चो पेट्रोल कढ़िया सारे पाया पहलो लुटिया ते मुड़के वो कीता एमरजेंसी लगी ते एमरजेंसी नूं अपोज कीता। इस चीज ने उस सारी चीज नूं ग्रहण लाता जिहड़ा मेरा घर साड़िया। उहदे विच मैं वेख्या डिस्ट्रिक्ट रांची दा सैक्रेटरी मिस्टर तिवारी ते एक एस एन सिंह के सम सिंह उहदा नां सी, उह शायद बिहार दा वाइस प्रेजिडेंट सी के प्रेजिडेंट सी कांग्रेस कमेटी दा। ਉਹਨਾਂ ਨੇ ਨਾਲ ਬੰਦਿਆਂ ਨੂੰ ਲਿਆ ਕੇ ਪੁਲਿਸ ਨੂੰ ਨਾਲ ਲੈ ਕੇ ਕਰਫਿਊ ਲੱਗੇ ਦੇ ਵਿਚ ਮੇਰਾ ਘਰ ਸਾੜਿਆ ਤੇ ਮੇਰਾ ਖਿਆਲ ਇਸੇ ਗੱਲ ਕਰਕੇ ਵੀ ਇਹ ਕਾਂਗਰਸ ਦੇ ਅਗੇਂਸਟ ਐਮਰਜੈਂਸੀ ਦੇ ਅਗੇਂਸਟ ਸੀ। ਆਪਣੀ ਮਿਹਨਤ ਅਤੇ ਖੂਨ ਪਸੀਨੇ ਨਾਲ ਗੁਰਮੀਤ ਸਿੰਘ ਨੇ ਬਿਹਾਰ ਪਲਾਂਟਸ ਐਂਡ ਇਕਿਊਪਮੈਂਟਸ ਪ੍ਰਾਈਵੇਟ ਲਿਮਟਿਡ ਹਟੀਆ, ਤਾਰਾਮੇਟ ਇੰਜੀਨੀਅਰਸ ਐਂਡ ਕੰਟਰੈਕਟਰਸ ਹਿਨੂ ਅਤੇ ਸਵਰਨਲੇਖਾ ਉਦਯੋਗ ਇੰਡਸਟਰੀਅਲ ਏਰੀਆ ਹਟੀਆ ਨੂੰ ਦੇਸ਼ ਦੀ ਉਸਾਰੀ ਵਿਚ ਹਿੱਸਾ ਪਾਉਣ ਲਈ ਉਸਾਰਿਆ ਸੀ, ਪਰ 1 ਕਰੋੜ ਰੁਪਏ ਦੀ ਜਾਇਦਾਦ ਉਹਨਾਂ ਦੀਆਂ ਅੱਖਾਂ ਸਾਹਮਣੇ ਦੰਗਈਆਂ ਨੇ ਸਾੜ ਕੇ ਸੁਆਹ ਕਰ ਦਿੱਤੀ। ਇਹ ਤਸਵੀਰਾਂ 1984 ਦੀ ਸਿੱਖ ਵਿਰੋਧੀ ਹਿੰਸਾ ਦੌਰਾਨ ਰਾਂਚੀ ਵਿਖੇ ਗੁਰਮੀਤ ਸਿੰਘ ਦੇ ਘਰ ਅਤੇ 3 ਫੈਕਟਰੀਆਂ ਨੂੰ ਸਾੜੇ ਜਾਣ ਦਾ ਸਬੂਤ ਨੇ। ਮੇਰਾ ਕੱਲੇ ਦਾ ਘਰ ਸੜਿਆ ਰਾਂਚੀ ਚ, ਪੂਰਾ ਵੱਡਾ ਘਰ ਸੀ, 7 ਬੈਡਰੂਮ ਸੀ, ਬੜਾ ਏ ਕਲਾਸ ਕੰਸਟਰਕਸ਼ਨ ਸੀ, ਸਭ ਟੀਕ ਵੁੱਡ ਵਗੈਰਾ ਤੇ ਮੈਨੂੰ 5000 ਰੁਪਇਆ ਦਿੱਤਾ ਗੌਰਮੈਂਟ ਨੇ ਤੇ ਉੱਥੋਂ ਫਿਰ ਸਿੱਖ 5 ਇਕੱਠੇ ਹੋ ਕੇ ਅਸੀਂ ਡੀਸੀ ਕੋਲ ਗਏ ਭਈ ਇਹ 5000 ਤੂੰ ਦਿੱਤਾ ਹੈ, ਏਡਾ ਵੱਡਾ ਘਰ ਸੜ ਗਿਆ ਉਹਦਾ ਕਹਿੰਦਾ ਇਹ ਕੰਪਨਸੇਸ਼ਨ ਨਹੀਂ ਗਾ, ਉਹ ਇਸ ਕਰਕੇ ਦਿੱਤਾ ਵੀ ਕਮ ਸੇ ਕਮ ਤੂੰ ਦਰਵਾਜ਼ਾ ਰਿਪੇਅਰ ਕਰਵਾ ਲਾ ਤਾਂ ਕਿ ਤੇਰਾ ਅੱਗੇ ਹੋਰ ਨੁਕਸਾਨ ਨਾ ਹੋਵੇ। ਫਿਰ ਮੈਂ ਆਪਣੇ ਕਲੇਮ ਜਿਹੜੇ ਇੰਸ਼ੋਰੈਂਸ ਕਲੇਮ ਸੀ ਉਹਨਾਂ ਬਾਰੇ ਰਿਪ੍ਰੈਜੈਂਟ ਕੀਤਾ, ਸਾਰੀਆਂ ਅਥਾਰਟੀਜ਼ ਨੂੰ ਰਿਪ੍ਰੈਜੈਂਟ ਕੀਤਾ, ਪ੍ਰੈਜ਼ੀਡੈਂਟ ਤੱਕ ਰਿਪ੍ਰੈਜੈਂਟ ਕੀਤਾ। ਪ੍ਰੈਜ਼ੀਡੈਂਟ ਨੂੰ 4 ਰਿਮਾਈਂਡਰ ਭੇਜੇ ਜਿਨ੍ਹਾਂ ਦਾ ਮੇਰੇ ਕੋਲ ਫੈਕਸ ਕਾਪੀਜ਼ ਦਾ ਉਹ ਰਸੀਦ ਹੈਗੀ ਆ, ਉਥੋਂ ਅਮਰੀਕਾ ਦੇ ਵਿਚ ਜਿੱਥੇ ਮੈਂ ਹੁਣ ਸੈਟਲਡ ਹਾਂ ਉਥੋਂ ਮੈਂ ਰਿਮਾਈਂਡਰ ਭੇਜਦਾ ਰਿਹਾ ਪਰਸਨਲ ਲੈਟਰ, ਲੇਕਿਨ ਮੈਨੂੰ ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ। ਫਿਰ ਜਿਹੜੇ ਇੰਸ਼ੋਰੈਂਸ ਬਰਡਸਮੈਨ ਸੀ ਉਹਨਾਂ ਨੂੰ ਮੈਂ ਦਿੱਤਾ ਕੇਸ, ਉਹਨਾਂ ਨੇ 2.5 ਸਾਲ ਲਮਕਾ ਕੇ 2.5 ਸਾਲ ਤੱਕ ਇੰਤਜ਼ਾਰ ਕੀਤਾ ਕਿ ਜਦੋਂ ਤੇਰੀ ਵਾਰੀ ਆਊਗੀ ਉਦੋਂ ਅਸੀਂ ਇਹ ਕੇਸ ਡਿਸਾਈਡ ਕਰਾਂਗੇ। ਫਿਰ ਉਹਨਾਂ ਇੰਸ਼ੋਰੈਂਸ ਕੰਪਨੀ ਨੂੰ ਲਿਖਿਆ,
ਉਹ ਕਹਿੰਦੇ ਜੀ ਅਸੀਂ 10 ਸਾਲ ਤੋਂ ਵੱਧ ਅਸੀਂ ਫਾਈਲ ਨਹੀਂ ਰੱਖਦੇ, ਸਾਡੇ ਕੋਲ ਹੁਣ ਕੋਈ ਰਿਕਾਰਡ ਨਹੀਂ ਗਾ। ਸੋ ਇੱਥੇ ਆਣ ਕੇ ਉਹ ਸਭ ਕੁਛ ਜ਼ੀਰੋ ਹੋ ਗਿਆ। ਉਦੋਂ ਮਗਰੋਂ ਪ੍ਰੈਜ਼ੀਡੈਂਟ ਸਾਹਿਬ ਨੂੰ ਮੈਂ ਤਿੰਨ ਦਿਨ ਮਤਲਬ 3 ਟਾਈਮਸ ਆਈ ਵੈਂਟ ਟੂ ਦੀ ਰਾਸ਼ਟਰਪਤੀ ਭਵਨ ਭਾਈ ਮੈਨੂੰ 2 ਮਿੰਟ ਮਿਲ ਲੈਣ ਦਿਓ ਪ੍ਰੈਜ਼ੀਡੈਂਟ ਸਾਹਿਬ ਨਾਲ, ਮੈਨੂੰ ਨਹੀਂ ਮਿਲਣ ਦਿੱਤਾ ਉਹਨਾਂ ਨੇ। ਗੁਰਮੀਤ ਸਿੰਘ ਨੇ ਦੱਸਿਆ ਕਿ ਸਿੱਖ ਵਿਰੋਧੀ ਹਿੰਸਾ ਦੌਰਾਨ ਪੁਲਿਸ ਨੇ ਵੀ ਭੀੜ ਦਾ ਸਾਥ ਦਿੱਤਾ, ਜਿਸ ਚ ਪੁਲਿਸ ਦਾ ਇਕ ਹੌਲਦਾਰ ਰਾਮਧਨੀ ਭੀੜ ਦੇ ਨਾਲ ਸੀ ਅਤੇ ਉਸ ਨੇ ਉਨ੍ਹਾਂ ਤੇ ਗੋਲੀ ਵੀ ਚਲਾਈ, ਪਰ ਚੰਗੀ ਕਿਸਮਤ ਨੂੰ ਉਹ ਬਚ ਗਏ। ਉਹ ਇਹ ਵੀ ਕਹਿੰਦੇ ਨੇ ਕਿ ਕਾਂਗਰਸ ਦੇ ਸਥਾਨਕ ਆਗੂ ਵੀ ਭੀੜ ਦੀ ਅਗਵਾਈ ਕਰ ਰਹੇ ਸਨ। ਤੇ ਅਫਸੋਸ ਦੀ ਗੱਲ ਇਹ ਹੈ, ਜਦੋਂ ਇਹਨੇ ਪੁੱਛਿਆ ਡੀਸੀ ਦੇ ਉਹਨਾਂ ਨੇ ਇੱਕ ਜਿਹੜੇ ਮੁਲਕ ਦੇ ਜਿਹੜੇ ਆਪਣੇ ਸ਼ਹਿਰ ਦੇ ਪਤਵੰਤਾ ਆਦਮੀਆਂ ਦੀ ਮੀਟਿੰਗ ਸੱਦੀ, ਕਰਫਿਊ 4 ਘੰਟੇ ਹਟਿਆ ਸੀ, ਉਹਦੇ ਚ 5 ਸਿੱਖ ਵੀ ਸੱਦੇ, ਉਹਨਾਂ ਚ ਇੱਕ ਮੈਂ ਸੀ। ਤੇ ਜਦੋਂ ਸਾਰੇ ਇਹ ਕਹਿਣ ਜੀ ਪੀ ਏ ਤੇ ਦੋ ਅਸੀਂ ਸਿੱਖ ਹਿੰਦੂ ਸਭ ਭਾਈ ਭਾਈ ਹਿੰਦੂ ਸਿੱਖ ਮੁਸਲਿਮ ਸਭ ਜੇ ਵੋ, ਲੇਕਿਨ ਇਹ 2-3% ਗੁੰਡਿਆਂ ਦਾ ਕੰਮ ਹੈ ਜਿਨ੍ਹਾਂ ਨੇ ਕੀਤਾ, ਤੇ ਮੈਂ ਇਸ ਗੱਲ ਤੇ ਐਗਰੀ ਨਹੀਂ ਸੀ ਕਰਦਾ। ਤੇ ਮੈਂ ਉਹਨੂੰ ਡੀਸੀ ਨੂੰ ਕਹੀ ਕੇ ਤੇ ਮੈਂ ਖਲੋ ਕੇ ਮੈਂ ਕਿਹਾ ਜੀ ਪੀ ਜੇ 2-3% ਨੇ ਕੀਤਾ ਤੇ 97% ਕਿੱਥੇ ਸੀਗੇ, ਅਸੀਂ ਤੇ ਨਹੀਂ ਵੇਖਿਆ ਕੋਈ ਬੰਦਾ ਵੀ ਹਟਾਉਂਦਾ। ਮੈਂ ਕਿਹਾ ਪਤਵੰਤ ਸੱਜਣਾ ਨੂੰ ਮੈਂ ਉਹ ਮੌਬ ਦੇ ਵਿਚ ਵੇਖਿਆ ਜਿਨ੍ਹਾਂ ਨੇ ਆਣ ਕੇ ਮੇਰਾ ਘਰ ਲੁੱਟਿਆ, ਤੇ ਪੁਲਿਸ ਦੇ ਯੂਨੀਫਾਰਮਡ ਪੁਲਿਸ ਪਰਸਨਲ ਨੇ ਉਥੇ ਅੱਗ ਲਵਾਈ ਕੋਲ ਖਲੋ ਕੇ, ਤੇ ਮੈਨੂੰ DIG ਸੀਗੇ ਮੇਰਾ ਖਿਆਲ, ਉਹਨਾਂ ਨੇ ਕਿਹਾ ਵੀ ਤੂੰ ਨਾਮ ਦੱਸ ਸਕਦਾ ਪੁਲਿਸ ਵਾਲਿਆਂ ਦੇ। ਮੈਂ ਕਿਹਾ ਜੀ ਆਹੋ ਦੱਸ ਸਕਦਾ, ਮੈਂ ਨਾਂ ਦੱਸ ਦਿੱਤੇ। ਕਹਿੰਦੇ ਲਿਖ ਕੇ ਦੇ, ਉਹ ਮੈਂ ਲਿਖ ਕੇ ਦਿੱਤਾ। ਤੇ ਅਗਲੇ ਦਿਨ ਉਹਨਾਂ ਨੇ ਰਾਤ ਨੂੰ ਟਰੱਕ ਲਿਜਾ ਕੇ ਤੇ ਮੇਰੀਆਂ ਫੈਕਟਰੀਆਂ ਲੁਟਾ ਦਿੱਤੀਆਂ। ਹੱਥੀ ਮਿਹਨਤ ਕਰਕੇ ਤੇ ਵੰਡ ਕੇ ਖਾਣ ਵਾਲੇ ਰੱਬ ਦੇ ਬੰਦੇ ਗੁਰਮੀਤ ਸਿੰਘ ਰਟਾਲ ਮੰਨਦੇ ਨੇ ਕਿ ਉਹ ਹਰ ਸਮੇਂ ਸਮਾਜਿਕ ਕਾਰਜਾਂ ਵਿਚ ਵੱਧ ਚੜ ਕੇ ਅੱਗੇ ਆਉਂਦੇ ਰਹੇ ਅਤੇ ਲੋੜਵੰਦਾਂ ਦੀ ਸਹਾਇਤਾ ਕਰਦੇ ਰਹੇ, ਪਰ 1984 ਵਿਚ ਰਾਂਚੀ ਦੇ ਕੁਝ ਲੋਕਾਂ ਨੇ ਉਨ੍ਹਾਂ ਵੱਲੋਂ ਕੀਤੇ ਕਾਰਜਾਂ ਦੀ ਕੋਈ ਰਿਆਇਤ ਨਹੀਂ ਕੀਤੀ ਅਤੇ ਉਨ੍ਹਾਂ ਦੀ ਹੱਸਦੀ ਵਸਦੀ ਦੁਨੀਆਂ ਉਜਾੜ ਦਿੱਤੀ। ਅਫਸੋਸ ਸਿਰਫ ਇਸ ਚੀਜ਼ ਦਾ, ਤੁਸੀਂ ਵੇਖੋ ਜਿੱਥੋਂ ਤੱਕ ਸੋਸ਼ਲ ਲੋਕਾਂ ਦੀ ਸੇਵਾ ਕਰਨ ਦਾ, ਇਹ ਤੇ ਹੋਇਆ ਨਾ ਵੀ ਮੈਨੂੰ ਗੌਰਮੈਂਟ ਪੈਸੇ ਦਿੰਦੀ ਸੀ ਤੇ ਮੈਂ ਉਹਨਾਂ ਦਾ ਕੰਮ ਕਰਕੇ ਦਿੰਦਾ ਸੀ, ਲੇਕਿਨ ਮਦਰ ਟਰੀਸਾ ਤੇ ਮੈਨੂੰ ਪੈਸੇ ਨਹੀਂ ਦਿੰਦੀ। 15 ਸਾਲ ਮਦਰ ਟਰੀਸਾ ਦਾ ਉੱਥੇ ਹੋਮ ਸੀ ਜਿਹਦੇ ਚ ਛੋਟੇ ਛੋਟੇ ਬੱਚੇ ਸੀ, ਇੱਕ ਦਿਨ ਤੋਂ ਲੱਗ ਕੇ ਕੁਛ ਘੰਟਿਆਂ ਤੋਂ ਲੱਗ ਕੇ ਦੇ 6-6, 7-7 ਸਾਲ ਦੇ, ਉਹਨਾਂ ਨੂੰ ਕੋਈ ਲੋੜ ਹੋਵੇ, ਟਰਾਂਸਪੋਰਟ ਦੀ ਲੋੜ ਹੋਵੇ, ਮੇਰੀ ਕਾਰ ਜਾਂਦੀ ਸੀ, ਉਹਨਾਂ ਨੇ ਉਦੋਂ ਟੈਲੀਫੋਨ ਉਸ ਜ਼ਮਾਨੇ ਚ ਨਹੀਂ ਸੀ ਇੰਨੇ ਹੁੰਦੇ, ਉਹਨਾਂ ਨੇ ਕਲਕੱਤੇ ਆਪਣੇ ਹੈੱਡਕੁਆਟਰ ਚ ਮਦਰ ਟਰੀਸਾ ਨੂੰ ਟੈਲੀਫੋਨ ਕਰਨਾ ਜਾਂ ਕੁਛ ਚੀਜ਼ ਮੰਗਾਉਣੀ ਆ, ਉਹ ਮੇਰਾ ਟੈਲੀਫੋਨ ਵਰਤਦੇ ਸੀ। ਮਦਰ ਟਰੀਸਾ ਆਈ ਤੇ ਉਹਨੇ ਕਿਹਾ ਵੀ ਉਹ ਕੋੜਿਆਂ ਦੀ ਕਾਲਨੀ ਆ ਉੱਥੇ, ਤੇ ਮੀਂਹ ਬੜਾ ਪੈਣ ਡਿਆ ਤੇ ਉਹਨਾਂ ਦੀਆਂ ਛੰਨਾਂ ਡਿੱਗਣ ਡਈਆਂ, ਤੇ ਉਹਨਾਂ ਮਾਰਵਾੜੀ ਸੰਘ ਨੂੰ ਕਿਹਾ ਭਾਈ ਕੁਛ ਤੁਸੀਂ ਮਦਦ ਕਰੋ ਤੇ ਉਹ ਉਹਨਾਂ ਦੀਆਂ ਛੰਨਾਂ ਛੁੰਨਾਂ ਠੀਕ ਕਰ ਦਿਓ ਤੇ ਸਿਆਲ ਦਾ ਦੇਣੇ। ਤੇ ਮੈਨੂੰ ਉਹ ਮਾਰਵਾੜੀ ਸੰਘ ਦੇ ਵਿੱਚੋਂ ਉਹਨਾਂ ਨੇ ਮੈਨੂੰ ਕਿਹਾ ਜੀ ਵੀ ਸਰਦਾਰ ਜੀ ਤੁਸੀਂ ਕੁਛ ਕਰਵਾ ਦਿਓ ਉੱਥੇ, ਉਹਨਾਂ ਦਾ ਰਿਪੇਅਰ ਪੂਰ ਕਰਵਾ ਦਿਓ। ਮੈਂ ਉੱਥੇ ਬੰਦੇ ਭੇਜ ਕੇ ਰਾਤੋ ਰਾਤ ਵੀ ਕਿਹਦੀ ਡਿੱਗਣ ਵਾਲੀ ਜਿਹੜੀ ਹੋਵੇ ਉਹਦੀ ਹੁਣੇ ਰਿਪੇਅਰ ਕਰੋ, ਬਾਕੀ ਦਾ ਨੋਟ ਕਰੋ ਕੋਹੜਿਆਂ ਦੀ ਕਾਲੋਨੀ ਦੇ ਵਿੱਚ, ਤੇ ਉਹ ਮੁੜ ਕੇ ਅਗਲਿਆਂ 2-3 ਦਿਨਾਂ ਦੇ ਵਿੱਚ ਉਹਨਾਂ ਦੀਆਂ ਸਾਰੀਆਂ ਛੰਨਾਂ ਠੀਕ ਕਰੋ। ਗੁਰਮੀਤ ਸਿੰਘ ਨੇ ਦੰਗਈਆਂ ਵੱਲੋਂ ਕੀਤੇ ਨੁਕਸਾਨ ਦਾ ਮੁਆਵਜ਼ਾ ਲੈਣ ਲਈ ਪੁਲਿਸ ਕੋਲ ਸ਼ਿਕਾਇਤ ਕੀਤੀ ਤਾਂ ਪੁਲਿਸ ਨੇ ਮਾਮਲਾ ਦਰਜ ਕਰਨ ਤੋਂ ਨਾਂਹ ਕਰ ਦਿੱਤੀ ਅਤੇ ਉਨ੍ਹਾਂ ਨੂੰ ਚੁੱਪ ਰਹਿਣ ਵਿਚ ਭਲਾ ਸਮਝਣ ਲਈ ਕਿਹਾ। ਉਨ੍ਹਾਂ ਨੇ ਸਥਾਨਕ ਪ੍ਰਸ਼ਾਸਨ ਕੋਲ ਫਰਿਆਦ ਕੀਤੀ ਅਤੇ ਉਹ ਕੇਂਦਰੀ ਮੰਤਰੀ ਸੁਬੋਧ ਕਾਂਤ ਸਹਾਏ ਨੂੰ ਵੀ ਮਿਲੇ, ਜਿਨ੍ਹਾਂ ਨੇ ਉਨ੍ਹਾਂ ਦੀਆਂ ਤਬਾਹ ਹੋਈਆਂ ਫੈਕਟਰੀਆਂ ਦਾ ਦੌਰਾ ਕਰਕੇ ਹੋਏ ਨੁਕਸਾਨ ਦੀ ਪੂਰਤੀ ਦਾ ਭਰੋਸਾ ਦਿੱਤਾ, ਪਰ ਨਾ ਤਾਂ ਉਨ੍ਹਾਂ ਨੂੰ ਮੁਆਵਜ਼ਾ ਮਿਲਿਆ ਅਤੇ ਨਾ ਹੀ ਮੁੜ ਕੇ ਉਨ੍ਹਾਂ ਦਾ ਕਾਰੋਬਾਰ ਥਾਂ ਸਿਰ ਹੋਇਆ। ਇਸ ਤਰ੍ਹਾਂ ਉਨ੍ਹਾਂ ਦੀਆਂ ਫੈਕਟਰੀਆਂ ਇੱਕ ਇੱਕ ਕਰਕੇ ਵਿਕ ਗਈਆਂ ਅਤੇ ਹਜ਼ਾਰਾਂ ਮਜ਼ਦੂਰ ਆਪਣੀ ਰੋਜ਼ੀ ਰੋਟੀ ਦੇ ਵਸੀਲੇ ਤੋਂ ਵੀ ਆਰੀ ਹੋ ਗਏ। ਫਿਰ ਮੈਂ ਵੇਖਿਆ ਵੀ ਇੱਥੇ ਹੁਣ ਮੇਰਾ ਰਹਿਣਾ ਠੀਕ ਨਹੀਂ ਗਾ, ਤੇ ਮੈਂ ਸਹੀ ਹੈ ਇੱਕ ਫੈਕਟਰੀ ਜਿਹੜੀ ਸੀ ਬੰਦ ਕਰ ਦਿੱਤੀ, ਉਹ ਇਸ ਗੱਲ ਕਰਕੇ ਵੀ ਮੇਰੇ ਕੋਲ ਪੈਸਾ ਨਾ ਗੁਜ਼ ਰਿਹਾ, ਕਿਉਂਕਿ ਮੇਰੇ ਜਿਹੜੀ ਇੰਸ਼ੋਰੈਂਸ ਬੈਂਕ ਨੇ ਮੈਨੂੰ 4 ਲੱਖ ਰੁਪਇਆ ਐਡਵਾਂਸ ਦਿੱਤਾ ਸੀ ਅਗੇਂਸਟ ਦੀ ਜਿਹੜੇ ਸਟੋਰਾਂ ਦੇ ਜਿਹੜੇ ਜਿਹੜਾ ਮੈਂ ਸਮਾਨ ਲਿਆਂਦਾ ਸੀ ਵਰਤਣ ਵਾਸਤੇ ਉਹਨਾਂ ਦੇ ਅਗੇਂਸਟ, ਜਿਹੜਾ ਮੇਨਲੀ ਪੇਂਟ ਤੇ ਤੇਲ ਵਗੈਰਾ ਸੀ। ਤੇ ਬੈਂਕ ਵਾਲਿਆਂ ਨੇ ਕੀ ਕੀਤਾ, ਪੁਲਿਸ ਵਾਲਿਆਂ ਰਿਪੋਰਟ ਨਹੀਂ ਦਿੱਤੀ, ਬੈਂਕ ਵਾਲਿਆਂ ਨੇ ਜਿਹੜੇ ਮੇਰੇ ਪੁਰਾਣੇ ਬਿੱਲ ਸੀ ਉਹਨਾਂ ਦੀਆਂ ਪੇਮੈਂਟਸ ਆਈਆਂ ਤੇ ਉਹ 4 ਲੱਖ ਰੁਪਇਆ ਐਡਜਸਟ ਕਰ ਲਿਆ, ਤੇ ਮੈਂ ਕੁਝ 3-4 ਮਹੀਨਿਆਂ ਮਗਰੋਂ
बिल्कुल मेरे फाइनेंशियली मेरा काम ढिला हो गया बहुत ज्यादा। इस दे बाद गुरमीत सिंह राठौर ने भारत के राष्ट्रपति नूं पत्र भी लिखे पर राष्ट्रपति दफ्तर वालों उन्हां दे पत्रां दा कोई जवाब नहीं आया। राष्ट्रपति अते संबंधित अधिकारियों नूं मुआवजे लई लिखे पत्रां दीआं नकलां ओ अजे तक सांभी बैठे ने ते उम्मीद करदे ने कि उन्हां नूं शायद इंसाफ मिल जावे। अज उन्हां दी उम्र 80 सालां तों वध हो गई है पर ओ अपने बीते दीआं दुखदायक यादां नूं भुला नहीं सके। सिखां खिलाफ होई हिंसा दौरान भड़की भीड़ वालों उन्हां दे मकान नूं साड़ दित्ता गया अते गरीब मजदूरां नूं रोटी देण वालियां उन्हां दीआं फैक्ट्रियां तबाह कर दित्तियां गईआं। उन्हां दीआं शिकायतां ना सुने जाण दा गिला उन्हां नूं अज वी बेचैन कर रहा है। जे असीं प्रोड्यूस नहीं करदे कुछ ते असीं उहदे फल किद्दां इंजॉय कर सकदे आं। सो इस ज़ील नाल मैं मतलब असीं इत्थे इंडिया च कम कीता बड़े हिसाब किताब नाल बड़े प्यार नाल बड़ी मेहनत नाल लेकिन अफसोस इस चीज का भी रेकग्नाइज नहीं किया। चलो सिख होने के नाते कर साड़ दिता चलो कोई गल नहीं फिर बना लेंगे। मैं रिफ्यूजी कैंप से रहा नहीं एक दिन भी नहीं रहा। हालांकि वह रांची च अपनी दुनिया छड़ के अमरीका जा वसे ने पर वो वार वार परतते ने अपनी रहिंद खूंद नूं तलाशन लई अपने वतन दीआं सड़कां दी खाक छाणन लई। हुण गुरमीत सिंह दी भटकण शायद सरकारी नीतियां नूं फाइलां चों तलाशदी होई होर वध जाएगी क्योंकि दूर दूर तक इंसाफ दी आस दी कोई किरण उन्हां नूं दिखाई नहीं दे रही। मैं अपनी जमीन विच अपने पिंड विच जिथे मैं जम्मिया पलिया अपनी जमीन विच अपने पैसों नाल गौरमेंट दे डिजाइन ते 25 बैड हॉस्पिटल बनाया। वह मार्च 1988 ਨੂੰ ਉਹ ਗਵਰਨਮੈਂਟ ਨੂੰ ਹੈਂਡ ਓਵਰ ਕੀਤਾ ਜੋ ਸਿੱਖ ਮਜ਼ਹਬ ਦੇ ਜਾਂ ਸਿੱਖ ਅਸੂਲ ਨੇ ਗੁਰੂ ਨਾਨਕ ਦੇ ਉਹਦੇ ਹਿਸਾਬ ਨਾਲ ਵਨ ਸ਼ੱਕਿਆ ਹਮੇਸ਼ਾ ਔਰ ਜਿੱਥੋਂ ਤੱਕ ਹੋ ਸਕਦਾ ਕੋਸ਼ਿਸ਼ ਕੀਤੀ ਹੈ ਕਿ ਜੋ ਮਹਾਰਾਜ ਦੇ ਪੂਰਨੇ ਪਾਏ ਆ ਉਹਨਾਂ ਤੇ ਚੱਲਿਆ ਜਾਵੇ ਹਿੰਮਤ ਨਹੀਂ ਹਾਰਨੀ। ਉਜੜਨ ਦੇ ਬਾਅਦ ਮੁੜ ਉਸਾਰੀ ਦੇ ਕੁਦਰਤ ਦੇ ਨਿਯਮ ਨੂੰ ਸਰਦਾਰ ਗੁਰਮੀਤ ਸਿੰਘ ਨੇ ਆਪਣੇ ਆਪ ਤੇ ਵੀ ਲਾਗੂ ਕੀਤਾ ਏ। ਉਹ ਪਿਛਲੇ 24 ਸਾਲ ਤੋਂ ਸਨ ਫ੍ਰਾਂਸਿਸਕੋ ਤੋਂ 45 ਮੀਲ ਦੂਰ ਆਪਣੇ ਬੱਚਿਆਂ ਨਾਲ ਰਹਿ ਰਹੇ ਨੇ। 84 ਦੀ ਹਿੰਸਾ ਦੌਰਾਨ ਰਾਂਚੀ ਤੋਂ ਉਜੜਨ ਦੇ ਬਾਅਦ ਉਨ੍ਹਾਂ ਨੇ ਜਿੱਥੇ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਉਸਾਰਿਆ ਉਥੇ ਅਮਰੀਕਾ ਦੀ ਸੁਸਾਇਟੀ ਅਤੇ ਆਰਥਿਕਤਾ ਚ ਆਪਣੇ ਆਪ ਨੂੰ ਮੁੜ ਸਥਾਪਿਤ ਵੀ ਕੀਤਾ ਏ। ਉਨ੍ਹਾਂ ਦੇ ਸਪੁੱਤਰ ਬਲਬੀਰ ਸਿੰਘ ਮੋਰਗਨ ਹਿੱਲ ਨੇੜੇ ਆਪਣਾ ਉਦਯੋਗ ਚਲਾ ਰਹੇ ਨੇ ਜਿਸ ਚ 300 ਤੋਂ ਵਧੇਰੇ ਇੰਜੀਨੀਅਰ ਤੇ ਤਕਨੀਕੀ ਵਰਕਰ ਕੰਮ ਕਰ ਰਹੇ ਨੇ ਤੇ ਉਨ੍ਹਾਂ ਦਾ $10 ਕਰੋੜ ਦਾ ਸਾਲਾਨਾ ਬਿਜ਼ਨਸ ਹੈ। ਇਸ ਤਰ੍ਹਾਂ ਗੁਰਮੀਤ ਸਿੰਘ ਨੇ ਫਿਰਕੂ ਹਿੰਸਾ ਦੇ ਝਟਕਿਆਂ ਦੇ ਬਾਵਜੂਦ ਆਪਣੀ ਉਮਰ ਦੀ ਪਰਵਾਹ ਨਾ ਕਰਦਿਆਂ ਸਰਹੱਦਾਂ ਦੀਆਂ ਵਲਗਣਾਂ ਟੱਪਦੇ ਹੋਏ ਅਮਰੀਕਾ ਚ ਆਪਣੇ ਆਪ ਨੂੰ ਮੁੜ ਸਥਾਪਿਤ ਕੀਤਾ। ਉਹ ਸ਼ਾਇਦ ਇਹ ਗੱਲ ਜ਼ਰੂਰ ਮਹਿਸੂਸ ਕਰਦੇ ਹੋਣਗੇ ਕਿ ਭਾਰਤ ਨੇ ਉਨ੍ਹਾਂ ਨੂੰ ਉਹ ਕੁਝ ਨਹੀਂ ਦਿੱਤਾ ਜੋ ਉਨ੍ਹਾਂ ਨੂੰ ਅਮਰੀਕਾ ਚ ਮਿਲਿਆ ਏ।